ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 13 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਪਹਿਲੇ 3 ਕੁੰਡੇ ਆਪਾਂ ਉਲਟੇ ਬੁਣਾਂਗੇ। ਇੱਕ, 2, 3। धागा दूसरी साइड 2 कुंडे सीधे, धागा अपनी साइड 2 कुंडे उल्टे, धागा दूसरी साइड 1 कुंडा सीधा, धागा अपनी साइड 2 कुंडे उल्टे, धागा दूसरी साइड 2 कुंडे सीधे, धागा अपनी साइड 2 कुंडे उल्टे। ये पहले एक कुंडे नूं छड्ड के ਜਿਹੜੇ ਆਪਾਂ ਨੇ ਇਹ 13 ਕੁੰਡੇ ਬਣਾਏ ਨੇ ਡਿਜ਼ਾਈਨ ਵਾਲੇ, ਇਹਨਾਂ 13 ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਵਾਂਗੇ ਪੂਰੀ ਸਿਲਾਈ ਦੇ ਵਿੱਚ। 2 ਕੁੰਡੇ ਉਲਟੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, 1 ਕੁੰਡਾ ਸਿੱਧਾ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ, ਲਾਸਟ ਦੇ 3 ਕੁੰਡੇ ਉਲਟੇ। दूसरी सिलाई पूरी उल्टी बुन के कंप्लीट करांगे। तीसरी सिलाई सीधी साइड तो पहले 3 कुंडे उल्टे, 2 कुंडे सीधे, 2 कुंडे उल्टे, 1 कुंडा सीधा, 2 कुंडे उल्टे, 2 कुंडे सीधे, 4 कुंडे उल्टे, 2 कुंडे सीधे, 2 कुंडे उल्टे, 1 कुंडा सीधा, 2 कुंडे उल्टे, 2 कुंडे सीधे, लास्ट के 3 कुंडे उल्टे। चौथी सिलाई उल्टी साइड तो पूरी उल्टी बुन के कंप्लीट करांगे। पंजवीं सिलाई सीधी साइड तो पहले 3 कुंडे आपां उल्टे बुनांगे, 2 कुंडे सीधे, 2 कुंडे उल्टे, 1 कुंडा सीधा, 2 कुंडे उल्टे, 2 कुंडे सीधे, 4 कुंडे उल्टे, 2 कुंडे सीधे, 2 कुंडे उल्टे, 1 कुंडा सीधा, 2 कुंडे उल्टे, 2 कुंडे सीधे, 3 कुंडे उल्टे।
ਸੇਮੀ ਸਿਲਾਈ ਆਪਾਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਸਿੱਧੀ ਸਾਈਡ ਤੋਂ 7ਵੀਂ ਸਿਲਾਈ। 7ਵੀਂ ਸਿਲਾਈ ਵੀ ਸੇਮ ਆਪਾਂ ਪਹਿਲੀ, ਤੀਜੀ ਤੇ 5ਵੀਂ ਸਿਲਾਈ ਦੀ ਤਰ੍ਹਾਂ ਬਣਾਵਾਂਗੇ। 3 ਕੁੰਡੇ ਪਹਿਲੇ ਉਲਟੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, 1 ਕੁੰਡਾ ਸਿੱਧਾ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ, 4 ਕੁੰਡੇ ਉਲਟੇ, 2 ਕੁੰਡੇ ਸਿੱਧੇ, 2 ਕੁੰਡੇ ਉਲਟੇ, 1 ਕੁੰਡਾ ਸਿੱਧਾ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ, 3 ਕੁੰਡੇ ਉਲਟੇ। ਅੱਠਵੀਂ ਸਿਲਾਈ ਉਲਟੀ ਸਾਈਡ ਤੋਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਨੌਵੀਂ ਸਿਲਾਈ ਸਿੱਧੀ ਸਾਈਡ ਤੋਂ। ਇਹ ਜਿਹੜੀਆਂ ਆਪਣੇ 8 ਸਿਲਾਈਆਂ ਬਣਾਈਆਂ ਨੇ, ਇਹ 8 ਸਿਲਾਈਆਂ ਆਪਾਂ ਪਹਿਲੀ ਤੇ ਦੂਜੀ ਸਿਲਾਈ ਨੂੰ ਰਿਪੀਟ ਕਰਦੇ ਆਏ ਹਾਂ ਬਾਰ-ਬਾਰ। ਜਿਹੜੀ ਨੌਵੀਂ ਸਿਲਾਈ ਹੈ ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਇਹ ਸਾਰੀ ਸਿਲਾਈ ਆਪਣੀ ਸਿੱਧੀ ਬੁਣੀ ਜਾਊ, ਜਾਣੀ ਕਿ ਧਾਗਾ ਬੈਕ ਸਾਈਡ ਰਹੂ। ਪਹਿਲੇ 3 ਕੁੰਡੇ ਆਪਾਂ ਸਿੱਧੇ ਬੁਣਾਂਗੇ, 1 2 3। ਜਿਹੜੇ ਹੁਣ ਆਪਣੇ ਕੋਲ 2 ਸਿੱਧੇ ਕੁੰਡੇ ਨੇ, 2 ਇਹ ਉਲਟੇ ਕੁੰਡੇ ਨੇ, ਤੇ ਇਹਨਾਂ ਦੀ ਆਪਾਂ ਕੇਵਲ ਬਦਲੀ ਕਰਾਂਗੇ। ਉਲਟੇ ਕੁੰਡੇ ਆਪਾਂ ਅੱਗੇ ਲੈ ਕੇ ਜਾਵਾਂਗੇ, ਜਿਹੜੇ ਸਿੱਧੇ ਕੁੰਡੇ ਨੇ ਇਹਨਾਂ ਨੂੰ ਆਪਾਂ ਵਿਚਕਾਰ ਲੈ ਕੇ ਆਵਾਂਗੇ। ਇਹ ਦੇਖੋ ਇਸ ਤਰ੍ਹਾਂ। ਤੇ ਆਹ ਵਾਲੇ ਜਿਹੜੇ ਕੁੰਡੇ ਨੇ ਇਹਨਾਂ ਨੂੰ ਆਪਾਂ ਵਿਚਕਾਰ ਲਿਆਵਾਂਗੇ, ਵਿਚਕਾਰ ਵਾਲੇ ਕੁੰਡਿਆਂ ਨੂੰ ਅੱਗੇ ਲੈ ਜਾਵਾਂਗੇ। ਇਹਨਾਂ 4 ਕੁੰਡਿਆਂ ਨੂੰ ਆਪਾਂ ਸਿੱਧਾ ਬੁਣ ਲਵਾਂਗੇ। 1 2 3 4। ਜਿਹੜਾ ਆਪਣਾ ਮੇਨ ਕੁੰਡਾ ਸਿੱਧਾ ਹੀ ਚੱਲੇ ਆ ਰਿਹਾ, ਇਹਨੂੰ ਵੀ ਆਪਾਂ ਸਿੱਧਾ ਬੁਣਾਂਗੇ। ਅੱਗੇ ਵਾਲੇ ਜਿਹੜੇ 4 ਕੁੰਡੇ ਨੇ, 2 ਕੁੰਡੇ ਉਲਟੇ, 2 ਕੁੰਡੇ ਸਿੱਧੇ। ਹੁਣ ਜਿਹੜੇ ਆਪਣੇ ਕੋਲੇ ਉਲਟੇ ਕੁੰਡੇ ਨੇ ਇਹਨਾਂ ਨੂੰ ਆਪਾਂ ਇੱਧਰ ਲੈ ਕੇ ਆਵਾਂਗੇ, ਜਿਹੜੇ ਸਿੱਧੇ ਕੁੰਡੇ ਨੇ ਉਹਨਾਂ ਨੂੰ ਵਿਚਕਾਰ ਲੈ ਕੇ ਆਵਾਂਗੇ। 4 ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ 'ਚੋਂ ਕੱਢਾਂਗੇ, ਤੇ ਆਹ 2 ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ 'ਚ ਪਾਵਾਂਗੇ, ਤੇ ਆਹ ਵਾਲੇ 2 ਕੁੰਡਿਆਂ ਨੂੰ ਅੱਗੇ ਲੈ ਆਵਾਂਗੇ। ਇਹਨਾਂ 4 ਕੁੰਡਿਆਂ ਨੂੰ ਆਪਾਂ ਸਿੱਧੇ ਬੁਣ ਲਵਾਂਗੇ। ਚਾਰੇ ਕੁੰਡੇ ਆਪਾਂ ਨੇ ਸਿੱਧੇ ਬੁਣ ਲਏ। ਇਹ ਦੇਖੋ ਇਸ ਤਰ੍ਹਾਂ। ਤੇ ਜਿਹੜੇ ਗੈਪ ਦੇਣ ਵਾਸਤੇ ਆਪਣੇ ਕੋਲ 4 ਕੁੰਡੇ ਉਲਟੇ ਨੇ, ਇਹਨਾਂ ਨੂੰ ਵੀ 4 ਨੂੰ ਆਪਾਂ ਸਿੱਧੇ ਬੁਣਾਂਗੇ। 1 2 3 4। ਅੱਗੇ ਫਿਰ ਆਪਣੇ ਕੋਲ 2 ਕੁੰਡੇ ਆ ਉਲਟੇ, 2 ਕੁੰਡੇ ਆ ਸਿੱਧੇ ਆ ਗਏ। ਜਿਹੜੇ ਸਿੱਧੇ ਨੇ ਉਹਨਾਂ ਨੂੰ ਵਿਚਕਾਰ ਲੈ ਕੇ ਆਵਾਂਗੇ, ਵਿਚਕਾਰ ਵਾਲੇ ਉਲਟੇ 2 ਕੁੰਡਿਆਂ ਨੂੰ ਬਾਹਰ ਲੈ ਕੇ ਆਵਾਂਗੇ। ਇਸ ਤਰ੍ਹਾਂ ਇਹਦੇ ਸਿਲਾਈ ਪਾ ਕੇ ਬੈਕ ਸਾਈਡ ਤੋਂ, ਤੇ ਇਹ ਕੁੰਡਿਆਂ ਨੂੰ ਆਪਾਂ ਅੰਦਰ ਲੈ ਕੇ ਆਵਾਂਗੇ, ਤੇ ਅੰਦਰ ਵਾਲੇ ਕੁੰਡਿਆਂ ਨੂੰ ਇਸ ਤਰ੍ਹਾਂ ਬਾਹਰ। ਨਾ 4 ਕੁੰਡਿਆਂ ਦੀ ਆਪਾਂ ਕੇਵਲ ਬਦਲੀ ਕਰੀ ਹੈ। 4 ਕੁੰਡਿਆਂ ਨੂੰ ਸਿੱਧੇ ਬੁਣਾਂਗੇ। 1 2
3 4। ਜਿਹੜਾ ਵਿਚਕਾਰ ਆਪਣੇ ਕੋਲ ਸਿੱਧਾ ਕੁੰਡਾ ਚੱਲਿਆ ਆ ਰਿਹਾ ਹੈ, ਦੇਖੋ ਇਹ ਵਾਲਾ, ਇਹਨੂੰ ਆਪਾਂ ਸਿੱਧਾ ਹੀ ਬੁਣਾਂਗੇ। ਅੱਗੇ ਫਿਰ ਆਪਣੇ ਕੋਲ 2 ਉਲਟੇ ਕੁੰਡੇ ਨੇ, 2 ਸਿੱਧੇ ਕੁੰਡੇ। ਸਿੱਧੇ ਕੁੰਡਿਆਂ ਨੂੰ ਵਿਚਕਾਰ ਲਿਆਵਾਂਗੇ ਤੇ ਉਲਟੇ ਕੁੰਡਿਆਂ ਨੂੰ ਬਾਹਰ ਲੈ ਕੇ ਜਾਵਾਂਗੇ, ਇਸ ਤਰ੍ਹਾਂ। ਚਾਰਾਂ ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ। 1 2 3 4। ਜਿਹੜੇ ਐਂਡ ਤੇ ਆਪਾਂ 3 ਕੁੰਡੇ ਉਲਟੇ ਬੁਣਦੇ ਸੀ, ਉਹਨੂੰ ਇਹਨਾਂ ਸਲਾਈਆਂ ਦੇ ਵਿੱਚ ਸਿੱਧੇ ਬੁਣਾਂਗੇ। 1 2 3। ਇਹ ਦੇਖੋ ਇਸ ਤਰ੍ਹਾਂ। 10ਵੀਂ ਸਿਲਾਈ ਉਲਟੀ ਸਾਈਡ ਤੋਂ। ਪੂਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ ਦੇਖੋ ਇਸ ਤਰ੍ਹਾਂ ਆਪਣਾ ਬਣ ਕੇ ਡਿਜ਼ਾਈਨ ਤਿਆਰ ਹੋ ਗਿਆ। ਇਹਨਾਂ 10 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।